मेरे चैनल ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਦਿਓ ਅਤੇ ਮੇਰੇ ਨਵੇਂ ਵੀਡੀਓਜ਼ ਦੇ ਅਪਡੇਟਸ ਤੁਹਾਨੂੰ ਮਿਲਦੇ ਰਹਿਣਗੇ। ਹੈਲੋ एवरीवन ਐਂਡ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਕਿਵੇਂ ਆਪਣੇ YouTube ਵੀਡੀਓਜ਼ ਦੇ ਉੱਤੇ ਆਪਾਂ ਥੰਬਨੇਲ ਲਾ ਸਕਦੇ ਹਾਂ। ਤੇ ਇਸ ਵਾਸਤੇ ਤੁਸੀਂ ਪਹਿਲਾਂ UC ਬ੍ਰਾਊਜ਼ਰ ਤੇ ਜਾਣਾ ਪਏਗਾ ਆਪਾਂ ਨੂੰ। ਜਿਵੇਂ ਮੈਂ UC ਬ੍ਰਾਊਜ਼ਰ ਤੇ ਗਿਆ ਤਾਂ ਉੱਥੇ ਸਿੰਪਲੀ ਆਪਾਂ ਨੂੰ ਸਰਚ ਮਾਰਨਾ www.youtube.com। ਤੁਸੀਂ ਸਰਚ ਮਾਰ ਦੇਣਾ ਹੈ ਤੇ ਜਿਵੇਂ ਹੁਣ ਤੁਹਾਡੀ ਕੁਛ ਐਵੇਂ ਦਾ ਇੰਟਰਫੇਰੈਂਸ ਖੁੱਲੇਗਾ ਜਿਵੇਂ ਆਪਣੇ ਕੰਪਿਊਟਰ ਦੇ ਵਿੱਚ ਖੁੱਲਦਾ ਹੈ। ਤੇ ਇਸ ਤੋਂ ਬਾਅਦ ਉੱਤੇ ਤੁਸੀਂ ਦੇਖ ਸਕਦੇ ਹੋ ਇੱਥੇ 3 ਬਟਨ ਜਿਹੇ ਆਉਂਦੇ ਹੋਣਗੇ, 3 ਲਾਈਨਾਂ, ਉਹਨਾਂ ਦੇ ਉੱਤੇ ਆਪਾਂ ਕਲਿੱਕ ਕਰ ਦੇਣਾ ਹੈ। ਤੇ ਇਸ ਤੋਂ ਬਾਅਦ ਆਪਾਂ ਜਾਣਾ ਮਾਈ ਚੈਨਲ ਤੇ। ਮਾਈ ਚੈਨਲ ਤੇ ਜਾਣ ਤੋਂ ਬਾਅਦ ਜਿਵੇਂ ਆਪਾਂ ਮਾਈ ਚੈਨਲ ਤੇ ਕਲਿੱਕ ਕੀਤਾ ਤਾਂ ਜਿਵੇਂ ਮੇਰਾ ਚੈਨਲ ਆ ਗਿਆ ਹੈ ਪੰਜਾਬੀ ਇਨਫੋਰਮੇਸ਼ਨ। ਤੇ ਜਿਵੇਂ ਇੱਥੇ ਮੈंने ਵੀਡੀਓਜ਼ ਪਾਈਆਂ ਨੇ, ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਪਾਈ ਹੋਈ ਹੈ ਮੈਂ, ਹਾਊ ਟੂ ਗੈਟ ਅ ਵੀਡੀਓ ਔਰ ਮੀਡੀਆ ਲੇਅਰ ਵਾਲੀ। ਠੀਕ ਹੈ ਜੀ। ਆਪਾਂ ਉੱਤੇ ਵਾਲੇ ਜਿਵੇਂ ਲਿਖਿਆ ਹੋਇਆ ਮੀਡੀਆ ਮੈਨੇਜਰ, ਵੀਡੀਓ ਮੈਨੇਜਰ ਉਹਦੇ ਤੇ ਕਲਿੱਕ ਕਰ ਦੇਣਾ ਹੈ। ਵੀਡੀਓ ਮੈਨੇਜਰ ਤੇ ਕਲਿੱਕ ਕਰਨ ਤੋਂ ਬਾਅਦ ਕੁਛ ਐਵੇਂ ਜਿਹਾ ਇੰਟਰਫੇਰੈਂਸ ਖੁੱਲ ਜਾਏਗਾ। ਤੁਸੀਂ ਦੇਖ ਸਕਦੇ ਹੋ ਕੁਛ ਐਵੇਂ ਜਿਹਾ ਇੰਟਰਫੇਰੈਂਸ ਖੁੱਲੇਗਾ। ਹੁਣ ਆਪਾਂ ਇਹਦੇ ਤੇ ਕਲਿੱਕ ਕਰ ਦੇਣਾ ਹੈ। ਹੁਣ ਜਿਵੇਂ ਦੇਖ ਸਕਦੇ ਹੋ ਮੈਂ ਕਸਟਮ ਥੰਬਨੇਲ ਤੇ ਕਲਿੱਕ ਕਰ ਦਿੰਦਾ ਵਾਂ। ਜਿਵੇਂ ਕਸਟਮ ਥੰਬਨੇਲ ਤੇ ਮੈंने ਕਲਿੱਕ ਕੀਤਾ ਤੇ ਆਪਾਂ ਨੂੰ ਸੇਵ ਚੇਂਜਿਸ ਤੇ ਕਲਿੱਕ ਕਰ ਦੇਣਾ ਹੈ ਤੇ ਆਪਣੀ ਇਹ ਚੇਂਜ ਹੋ ਜਾਏਗੀ। ਤੇ ਉਸ ਤੋਂ ਬਾਅਦ ਕਈ ਕਹਿੰਦੇ ਨੇ ਐਂਡ ਸਕਰੀਨ ਵਾਲੀ ਵੀ ਤੁਹਾਨੂੰ ਮੈਂ ਦੱਸ ਦੇਣਾ ਇਸੀ ਵੀਡੀਓ ਦੇ ਵਿੱਚ। ਤੇ ਹੁਣ ਅੱਗੇ ਜਿਵੇਂ ਆਹ ਥੱਲੇ ਆਪਣੇ ਚੌਥਾ ਆਪਸ਼ਨ ਆ ਰਿਹਾ ਸੀ ਐਂਡ ਸਕਰੀਨ ਬਾਰੇ, ਤੇ ਉੱਤੇ ਆਪਾਂ ਕਲਿੱਕ ਕਰਨਾ ਹੈ। ਜਿਵੇਂ ਆਖਰ ਦੇ ਵਿੱਚ ਆਉਂਦੀ ਹੁੰਦੀ ਆ ਕੋਈ ਵੀ ਵੀਡੀਓਸ ਵਾਇਰਲ ਕਰਨ ਵਾਲੀ, ਉਹ ਵਿੱਚ ਹੀ ਦੱਸ ਦੇਣਾ ਮੈਂ ਤੁਹਾਨੂੰ। ਜਿਵੇਂ ਕਿ ਇੱਥੇ ਲਿਖਿਆ ਹੋਇਆ ਹੈ ਯੂਜ਼ ਟੈਂਪਲੇਟ ਤੇ ਕਲਿੱਕ ਕਰਕੇ ਤੁਸੀਂ ਜਿਹੜੀ ਮਰਜ਼ੀ ਟੈਂਪਲੇਟ ਯੂਜ਼ ਕਰ ਸਕਦੇ ਹੋ ਇਹਦੇ 'ਚ। ਜਿਵੇਂ ਤੇ ਕਿੰਨੀ ਤਰ੍ਹਾਂ ਦੀ ਟੈਂਪਲੇਟਸ ਆ ਰਹੀਆਂ ਨੇ, ਮੈਂ ਉਹਨਾਂ ਦੇ ਵਿੱਚੋਂ ਇੱਕ ਆਹ ਲੈ ਲੈਂਦਾ ਵਾਂ ਤੇ ਇੱਥੇ ਸਿਲੈਕਟ ਤੇ ਕਲਿੱਕ ਕਰ ਦੇਣਾ ਵਾਂ। ਸਿਲੈਕਟ ਤੇ ਕਲਿੱਕ ਕਰਨ ਤੋਂ ਬਾਅਦ ਕੁਛ ਰਿਪਲੇਸ ਤੇ ਕਲਿੱਕ ਕਰ ਦਿੱਤਾ ਮੈਂ। ਹੁਣ ਜਿਵੇਂ ਮੇਰੇ ਇੱਥੇ ਚੈਨਲ ਦਾ ਇੱਕ ਲੋਗੋ ਵੀ ਆਏਗਾ ਤੇ ਹੁਣ ਇੱਥੇ ਮੈਂ ਆਪਣੀ ਕੋਈ ਵੀਡੀਓ ਚੂਜ਼ ਕਰ ਲੈਣਾ ਵਾਂ। ਜਿਵੇਂ ਮੈਂ ਆਹ ਵੀਡੀਓ ਪਾਈ ਹੈ ਤੇ ਇਸ ਨੂੰ ਮੈਂ ਚੂਜ਼ ਕਰ ਲਿਆ ਤੇ ਇਹਨੂੰ ਮੈਂ ਸੇਵ ਕਰ ਦਿੰਦਾ ਵਾਂ। ਦੇਖ ਸਕਦੇ ਹੋ ਤੁਸੀਂ। ਹੁਣ ਇਹਨੂੰ ਆਪਾਂ ਸੇਵ ਚੇਂਜਿਸ ਕਰ ਦਿੰਦੇ ਹਾਂ ਇਸਦੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਇੱਕ ਲਾਈਕ ਛੱਡ ਦਿਓ, ਤੇ ਨਾ ਲੱਗੇ ਤੁਸੀਂ ਡਿਸਲਾਈਕ ਕਰ ਸਕਦੇ ਹੋ। ਤੇ ਇੱਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਮੇਰਾ ਥੰਬਨੇਲ ਚੇਂਜ ਹੋ ਚੁੱਕਾ ਹੈ ਤੇ ਇੱਥੇ ਮੇਰੇ ਆਉਣ ਲੱਗ ਗਿਆ ਹੈ ਐਡ ਵੀਡੀਓ ਲੇਅਰ ਵਿਦਆਊਟ। ਆ ਮੇਰਾ ਥੰਬਨੇਲ ਲੱਗ ਚੁੱਕਾ ਹੈ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤਾਂ ਪਲੀਜ਼ ਇੱਕ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰਨਾ